नमस्कार, प्रोग्राम तारे आखते ने देख रहे साढ़े सारे ही दर्शकों का बहुत बहुत स्वागत है। पिछले दिन ही आपां कुछ गलबात की कि कि दोस्त जिहड़े जन्म कुंडली दे विच हुंदे आ, जिद्दां भरा दा कर्ज हुंदा, पत्नी दा कर्ज हुंदा, पिता दा कर्ज हुंदा। सो इन्हां दोषां तों इलावा एक ऐसा दोष भी हुंदा कि अमावस दे विच जदों इंसान का जन्म हुंदा है। महारिषि पराशर जी का मानना है कि जे इंसान का जन्म अमावस दे विच हुंदा है तो घर के गरीबी आती है, इसलिए अमावस के दिन संतान के जन्म होने पर शांति की पूजा जरूर करानी चाहिए है। इस उपाय के लिए तुसी विधिवत रूप के कलश स्थापन करके उस जड़े पल्लव जड़ छाल ते पंचामृत पा के अभिमंत्रित करके अग्निकोण के स्थापित करो। फिर सूरज की सोने की चांदी की मूर्ति बनवा के स्थापित करो ते षोडशोपचार या पंचोपचार विधि के नाल पूजा करो। फिर इन्हां ग्रहों की समिधा के नाल हवन करो, माता पिता का भी अभिषेक करो ते सोने चांदी या गां दक्षिणा दे विच दो ते उस तो बाद ब्राह्मणा नूं भोजन कराओ। इस दे नाल जिहड़े ग्रह ने सूर्य ते चंद्रमा की शांति हुंदी है ते जातक का कल्याण हुंदा है। सो अमावस वाले एक बार कुंडली जरूर दिखा दें। हुण वास्तु की जदों आपां गल करदे हां ते बड़ी बार कहा जाता है कि गणेश जी की सुंड सज्जे होनी चाहिए है। हुण जे गणेश जी की सुंड सज्जे होवे या खब्बे होवे, लेकिन नाल कहिंदे लक्ष्मी जी बैठे होन या कई कहिंदे खड़े होन, दुर्गा जी खड़े शेर दे उत्ते बैठे होन या बैठे हुए शेर ते बैठे होन, फिर गणेश जी घर दे विच एक मूर्ति उन्हां दी रखीए या दो मूर्तियां रखीए, घर दे विच शालीग्राम एक रखीए या दो रखीए, देवी माँ दे शेर दा मूँह खुला होवे या मंद होवे, फिर देवी माँ दीयां मूर्तियां वर मुद्रा दे विच होवे या नहीं, ये ऐसे बहुत सारे विषय ने। ये विषय टूने टोटके नहीं है बल्कि शास्त्रीय विधानों के उत्ते आधारित है। हर चीज़ का एक एक मतलब है, एक एक चीज़ डिपेक्ट करती है कि उस भगवान की मूर्ति थानू की कह रही है। वास्तु शास्त्र दे विच यही नहीं बल्कि एक मकान का फ्रंट पोर्शन हल्का होना चाहिए तो बैक पोर्शन भारा होना चाहिए, प्रोवाइडेड ईस्ट फेसिंग मकान हो, जिदा कि तर्क दे विच आपां देखते हैं तो विज्ञान के मुताबिक ही सारा कुछ ये करते हैं। इसलिए जिन्हें भी टोटके है उन्होंने बड़ा ही विश्लेषण करन दी लोड़ हैगी है तो फिर अजमा के करन दी लोड़ हैगी है ताकि ठीक ढंग दे नाल हो पाए। हुण असीं गल करते हैं कि जिदा कल गल की सी ओझावां दे बारे, तंत्रिकां दे बारे, एक बड़ी ही इतिहासिक कथा हैगी है कि कुशवाहा राजपूतां नूं एक जगह जिहड़ी है वह उपयुक्त जाननी पई, जिहड़ी आपां लास्ट टाइम दसी है जयपुर दे कोल आमेर दा किला, उत्थे वधे उह ते वध के उत्थे स्थापित होए। इसे एरिए दे विच भारत दे पिंड पिंड दे विच बहुत सारे तुहानूं ओझा मिलणगे, तंत्रिक मिलणगे जिहड़े झाड़ा करदे आ ते ठीक वी कर दिंदे आ। हैरानी की गल है कि कुछ बच्चे या रोगी ठीक हो जाते हैं, संभवतः आप कह सकते नैगेटिव हिपनोपिस्टिज़म जड़ा है उस तो बचो। जड़े बच्चे संतानहीनता या होर विकारां दे नाल ग्रस्त ने, महिला या पुरुष सम्मोहन दे नाल ग्रस्त ने, वह चावां दे टोटकियां दे नाल ठीक हो जाते हैं। भारतीय ऋषि मुनि मानते हैं कि शरीर के चुंबकीय प्रभावों जड़ा है आभामंडल दे विकारां नूं हमेशा टच थैरेपी जिन्हों आप रेकी भी कहने या दृष्टि चिकित्सा सिर्फ देखने नाल उहदे नाल ठीक किया जा सकता है। शिकागो के सर्व धर्म सम्मेलन तो आन तो बाद स्वामी विवेकानंद जी बहुत प्रसिद्ध होए, इतिहास दसदा है। एक महिला अपने बीमार बच्चे नूं उन्हां कोल लैके आई तो उन्होंने कहा कि स्वामी जी मेरे बच्चे के सिर के उत्ते हाथ फेर दो, मेरा बच्चा ठीक हो जाएगा। स्वामी जी नूं आप इस गल का पता नहीं सीगा, उन्होंने बच्चे दे सिर दे उत्ते हाथ फेरता बच्चा ठीक हो गया। सो महिला का मानना सीगा कि महान व्यक्ति किसी के सिर दे उत्ते भी हाथ फेर देंदे है तो वह ठीक हो जाता है। स्वामी विवेकानंद जी बहुत महान शख्सियत सीगे आर्या समाज के, तो कहा जाता है कि जिन्हें भी महान शख्सियत ने महापुरश ने उन्होंने बॉडी के एक पॉजिटिव एनर्जी होंगी है, जो किसी के सिर के उत्ते हाथ ही रखते हैं तो वह पॉजिटिव एनर्जी उन्होंने ट्रांसफर होंगी है तो वो उन्हें ठीक होने के या अच्छे असार होने के चांसिस बन जाते हैं। सो कि लग्या जी साडा अज का एपीसोड, जो वधिया लग्या तो साडे यूट्यूब चैनल एस्ट्रोलॉजर सुखमिंदर लुधियाना इंडिया
ਤੇ ਦੂਜਾ ਨਿਊਜ਼ ਚੈਨਲ ਵਾਇਸ ਆਫ ਏਸ਼ੀਅਨਸ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੇ ਪ੍ਰੋਗਰਾਮ ਨੂੰ ਵੀ ਜ਼ਰੂਰ ਸ਼ੇਅਰ ਕਰਿਓ। ਸੇਮ ਨਾਮ ਤੋਂ ਸਾਡੇ ਫੇਸਬੁੱਕ ਪੇਜਿਸ ਹੈ, ਉਹਨਾਂ ਨੂੰ ਵੀ ਤੁਸੀਂ ਲਾਈਕ ਕਰਕੇ ਲੇਟੈਸਟ ਅਪਡੇਟਸ ਹਾਸਲ ਕਰ ਸਕਦੇ ਹੋ। ਇੱਦਾਂ ਹੀ ਸਾਡਾ ਅਖਬਾਰ ਹੈ ਵਾਇਸ ਆਫ ਏਸ਼ੀਅਨਸ, ਉਹਨੂੰ ਵੀ ਤੁਸੀਂ ਪੜ੍ਹਨ ਦੇ ਲਈ ਸਿਰਫ ਵਟਸਐਪ 'ਤੇ ਹੀ ਮੰਗਾ ਸਕਦੇ ਹੋ ਅਤੇ ਸਾਡੇ ਵਟਸਐਪ ਨੰਬਰ 'ਤੇ ਐਡ ਹੋਣ ਦੇ ਲਈ ਸਿੰਪਲੀ ਸਾਡੇ ਨੰਬਰ 98-726-2533 'ਤੇ ਆਪਣਾ ਨਾਮ, ਸਿਟੀ ਨੇਮ, ਕੰਟਰੀ ਨੇਮ ਭੇਜ ਕੇ ਸਾਡੀ ਬ੍ਰੌਡਕਾਸਟ ਲਿਸਟ ਦੇ ਵਿੱਚ ਸ਼ਾਮਿਲ ਹੋ ਸਕਦੇ ਹੋ। ਕਲਾ, ਸੰਸਕ੍ਰਿਤੀ ਅਤੇ ਸਮਾਜ ਸੇਵਾਵਾਂ ਦੇ ਲਈ ਸਾਡਾ ਏਸ਼ੀਅਨ ਕਲੱਬ ਇੰਟਰਨੈਸ਼ਨਲ ਵੀ ਤੁਸੀਂ ਫੇਸਬੁੱਕ ਦੇ ਉੱਤੇ ਜੁਆਇਨ ਕਰ ਸਕਦੇ ਹੋ ਅਤੇ ਇੰਸਟਾਗ੍ਰਾਮ 'ਤੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਪਹਿਲੇ ਦਰਸ਼ਕੋ, ਸਾਡੇ ਕੋਲ ਪੂਰੇ ਵਰਲਡ ਤੋਂ ਇੱਦਾਂ ਦੀਆਂ ਇਨਫੋਰਮੇਸ਼ਨਸ ਆਉਂਦੀਆਂ ਜਿੱਥੇ ਲੋਕ ਕਹਿੰਦੇ ਆ ਕਿ ਨੈੱਟ ਦੇ ਉੱਤੇ ਦੇਖਿਆ ਕਿ ਸਾਨੂੰ ਇੱਦਾਂ ਦੀ ਜਾਣਕਾਰੀ ਇੱਕ ਐਡ ਦੇ ਵਿੱਚ ਮਿਲੀ ਕਿ 5 ਮਿੰਟ ਦੇ ਵਿੱਚ ਬੈਠੇ ਬੈਠੇ ਸਮਾਧਾਨ ਹਾਸਲ ਕਰੋ, ਮਨਚਾਹਾ ਵਸ਼ੀਕਰਨ ਕਰੋ। ਅਤੇ ਅਸੀਂ ਉੱਥੇ 50,000 ਭੇਜਤਾ, 80,000 ਭੇਜਤਾ, ਪਰ ਸਾਡਾ ਕੁਛ ਨਹੀਂ ਹੋਇਆ। ਤੁਹਾਨੂੰ ਇਹੀ ਬੇਨਤੀ ਹੈ ਕਿ ਇਹ ਸਿਰਫ ਠੱਗ ਲੋਕ ਨੇ ਜਿਹੜੇ ਇੱਦਾਂ ਦੀਆਂ ਐਡਵਰਟਾਈਜ਼ਮੈਂਟਸ ਦੇ ਰਹੇ, ਕਿਉਂਕਿ ਜੋਤਿਸ਼ ਇੱਦਾਂ ਨਹੀਂ ਹੁੰਦਾ। ਛੋਟੇ ਛੋਟੇ ਦਾਨ ਪੁੰਨ, ਪਾਠ ਪੂਜਾ, ਉਪਾਏ ਕਰਕੇ, ਇੱਕ ਰਤਨ, ਇੱਕ ਰੁਦਰਾਕਸ਼ ਧਾਰਨ ਕਰਕੇ ਤੁਸੀਂ ਆਪਣੀ ਲਾਈਫ ਦੇ ਵਿੱਚ ਆਉਣ ਵਾਲੀ ਬਹੁਤ ਵੱਡੀ ਪ੍ਰੋਬਲਮ ਨੂੰ ਛੋਟਾ ਕਰ ਸਕਦੇ ਹੋ, ਆਉਣ ਵਾਲੀ ਛੋਟੀ ਖੁਸ਼ੀ ਨੂੰ ਥੋੜ੍ਹਾ ਜਿਹਾ ਵੱਡਾ ਕਰ ਸਕਦੇ ਹੋ। ਇਸ ਤੋਂ ਇਲਾਵਾ ਜੋਤਿਸ਼ ਕੁਛ ਨਹੀਂ ਹੁੰਦਾ। ਇਸ ਲਈ ਜੋਤਿਸ਼ ਦੇ ਨਾਂ 'ਤੇ ਵਹਿਮਾਂ ਭਰਮਾਂ 'ਚ ਬਿਲਕੁਲ ਨਾ ਪਾਓ। ਇੱਕ ਜਿਹੜਾ ਐਜੂਕੇਟਡ ਐਸਟ੍ਰੋਲੋਜਰ ਹੈ, ਸਿਰਫ ਉਹਨੂੰ ਹੀ ਆਪਣੀ ਕੁੰਡਲੀ ਦਿਖਾਓ ਅਤੇ ਉਹਦੇ ਹੀ ਉਪਾਏ ਕਰੋ। ਅਤੇ ਜਿੰਨੇ ਵੀ ਨੈੱਟ ਦੇ ਉੱਤੇ ਟੀਵੀ ਚੈਨਲਸ ਦੇ ਉੱਤੇ ਇੱਦਾਂ ਦੀਆਂ ਐਡਵਰਟਾਈਜ਼ਮੈਂਟਸ ਆਉਂਦੀਆਂ ਜਿਹੜੀਆਂ ਤੁਹਾਨੂੰ ਲੱਗਦਾ ਕਿ ਹੁਣੇ 5 ਮਿੰਟ 'ਚ ਕੰਮ ਹੋ ਜਾਏਗਾ, ਉਹਨਾਂ ਤੋਂ ਅਵਾਇਡ ਕਰੋ, ਕਿਉਂਕਿ ਨਾ ਉਹਨਾਂ ਨੂੰ ਜੋਤਿਸ਼ ਆਉਂਦਾ, ਨਾ ਉਹਨਾਂ ਨੂੰ ਤੰਤਰ ਆਉਂਦਾ, ਸਿਰਫ ਉਹ ਤੁਹਾਨੂੰ ਠੱਗਣ ਦੀ ਹੀ ਕੋਸ਼ਿਸ਼ ਕਰ ਰਹੇ ਨੇ। ਪਿਆਰੇ ਦਰਸ਼ਕੋ, ਸਾਡੀ ਸੰਸਥਾ ਏਸ਼ੀਅਨ ਐਸਟ੍ਰੋਲੋਜਰਸ ਦੇ ਵੱਲੋਂ ਅਸੀਂ 13 ਮਈ ਨੂੰ ਇੱਕ ਕੈਂਪ ਲਗਾਉਣ ਜਾ ਰਹੇ ਹਾਂ ਜੋਤਿਸ਼ ਦਾ, ਜਿਹੜਾ ਫ੍ਰੀ ਕੈਂਪ ਹੈਗਾ, ਜਿਹਦੇ 'ਚ 1 ਟੇਵਾ ਦਿਖਾ ਸਕਦੇ ਹੋ ਤੁਸੀਂ। ਜੇ ਦੂਜਾ ਟੇਵਾ ਦਿਖਾਓਗੇ ਤਾਂ ਪੇਡ ਹੋਏਗਾ। ਇਹ ਹੋਏਗਾ ਹੈਬੋਵਾਲ ਲੁਧਿਆਣਾ ਦੇ ਮਾਇਆ ਨਗਰ ਦੇ ਵਿੱਚ ਸ਼੍ਰੀ ਸਿੱਧੀ ਵਿਨਾਇਕ ਮੰਦਿਰ ਦੇ ਵਿੱਚ। ਸੋ ਜਿਹੜੇ ਵੀ ਲੋਕ ਇੰਟਰਸਟਿਡ ਹੈਗੇ ਆ ਉੱਥੇ ਸਾਡੇ ਕੋਲ ਆ ਸਕਦੇ ਨੇ, ਸਵਾਗਤ ਹੈ। ਅਤੇ ਜਿਹੜੇ ਵੀ ਵਿਦਵਾਨ ਜੋਤਿਸ਼ ਦੇ ਜਾਂ ਜੋਤਿਸ਼ ਨਾਲ ਸੰਬੰਧਿਤ ਫੀਲਡਸ ਦੇ ਸਾਡੇ ਇਸ ਕੈਂਪ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੁੰਦੇ ਆ, ਉਹ ਵੀ ਸਾਡੇ ਨਾਲ ਸਾਡੇ ਨੰਬਰ ਦੇ ਉੱਤੇ ਕੰਟੈਕਟ ਕਰ ਸਕਦੇ ਹੈ। ਬਹੁਤ ਸਾਰੇ ਲੋਕ ਜਿੱਦਾਂ ਕਹਿੰਦੇ ਕਿ ਤੁਸੀਂ ਗਰੀਬਾਂ ਲਈ ਕੁਛ ਨਹੀਂ ਕਰਦੇ ਜਾਂ ਕਦੀ ਫ੍ਰੀ ਸੇਵਾ ਨਹੀਂ ਕਰਦੇ, ਤਾਂ ਫ੍ਰੀ ਸੇਵਾ ਹੋਣ ਜਾ ਰਹੀ ਹੈ, ਬਾਕੀ ਤੁਹਾਡੇ 'ਤੇ ਡਿਪੈਂਡ ਹੈ ਕਿੰਨੇ ਲੋਕ ਪਹੁੰਚ ਪਾਉਂਦੇ ਹੋ। ਅਤੇ ਹੁਣ ਅੱਜ ਦਾ ਰਾਸ਼ੀਫਲ, ਮੇਸ਼ ਰਾਸ਼ੀ ਵਾਲੇ ਜਾਤਕਾਂ ਦਾ ਪਿਆਰ ਤੋਂ ਸ਼ਾਦੀ ਤੱਕ ਦੀ ਗੱਲਬਾਤ ਚੱਲ ਸਕਦੀ ਹੈ, ਜਦਕਿ ਵਿਰਸ਼ ਰਾਸ਼ੀ ਵਾਲੇ ਅੱਜ ਸਾਰਾ ਦਿਨ ਹੀ ਭੱਜ ਦੌੜ ਪਈ ਰਹੇਗੀ। ਮਿਥੁਨ ਰਾਸ਼ੀ ਵਾਲਿਆਂ ਦੇ ਲਈ ਕਿਸਮਤ ਦਾ ਸਤਾਰਾ ਅੱਜ ਥੋੜ੍ਹਾ ਜਿਹਾ ਢਿੱਲਾ ਹੋ ਸਕਦਾ, ਜਦਕਿ ਕਰਕ ਰਾਸ਼ੀ ਵਾਲੇ ਖਾਨਦਾਨੀ ਜਾਇਦਾਦ 'ਚੋਂ ਕੁਛ ਨਾ ਕੁਛ ਮਿਲ ਸਕਦਾ। ਸਿੰਘ ਰਾਸ਼ੀ ਵਾਲੇ ਜਿਸ ਤਰਫ ਵੀ ਜਾਓਗੇ ਅੱਜ ਤੁਹਾਡੀ ਹਰ ਤਰਫ ਜੈ ਜੈਕਾਰ ਹੋਏਗੀ, ਜਦਕਿ ਕੰਨਿਆ ਰਾਸ਼ੀ ਵਾਲੇ ਮੀਡੀਆ ਦੇ ਵਿੱਚ ਹਾਵੀ ਪ੍ਰਭਾਵੀ ਰਹੋਗੇ, ਛਾਏ ਰਹੋਗੇ। ਤੁਲਾ ਰਾਸ਼ੀ ਵਾਲੇ ਜਾਤਕ ਜਿੰਨੇ ਵੀ ਕਲਾਕਾਰ ਨੇ ਅੱਜ ਵਿਦੇਸ਼ ਤੋਂ ਆਰਡਰਸ ਮਿਲ ਸਕਦੇ ਆ। ਵਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਅੱਜ ਦਾ ਦਿਨ ਜਿਹੜਾ ਹੈ ਪੁਲਿਸ ਅਧਿਕਾਰੀਆਂ ਨਾਲ ਕੋਈ ਨਾ ਕੋਈ ਪੰਗਾ ਪੈਣ ਦੀ ਸੰਭਾਵਨਾ ਹੋ ਸਕਦੀ ਹੈ। ਧਨੂ ਰਾਸ਼ੀ ਵਾਲੇ ਅੱਜ ਤੁਸੀਂ ਜਿਹੜਾ ਹੈ ਬਹੁਤ ਵਧੀਆ ਪਹਿਲਾਂ ਨਾਲ ਮਹਿਸੂਸ ਕਰੋਗੇ, ਐਨਰਜੀ ਲੈਵਲ ਬਹੁਤ ਹਾਈ ਰਹੇਗਾ। ਮਕਰ ਰਾਸ਼ੀ ਵਾਲਿਆਂ ਦੇ ਲਈ ਹਵਾਈ ਉਡਾਨ ਤੁਹਾਡਾ ਇੰਤਜ਼ਾਰ ਕਰ ਸਕਦੀ ਹੈ। ਕੁੰਭ ਰਾਸ਼ੀ ਵਾਲਿਆਂ ਦੇ ਲਈ ਸ਼ਤਰੂ ਤੁਹਾਡੇ 'ਤੇ ਵਾਰ ਕਰਨ ਦੀ ਕੋਸ਼ਿਸ਼ ਕਰਨਗੇ, ਅਤੇ ਮੀਨ ਰਾਸ਼ੀ ਵਾਲੇ ਅਦਾਲਤੀ ਕੰਮਾਂ ਦੇ ਵਿੱਚ ਹਾਵੀ ਪ੍ਰਭਾਵੀ ਰਹਿ ਸਕਦੇ ਹੋ। ਪਿਆਰੇ ਦਰਸ਼ਕੋ, ਅਸੀਂ ਆਪਣੀ ਸੰਸਥਾ ਏਸ਼ੀਅਨ ਕਲੱਬ ਇੰਟਰਨੈਸ਼ਨਲ ਅਤੇ ਆਪਣੇ ਚੈਨਲ ਵਾਇਸ ਆਫ ਏਸ਼ੀਅਨਸ ਅਤੇ ਅਖਬਾਰ ਵਾਇਸ ਆਫ ਏਸ਼ੀਅਨਸ ਦੇ ਵੱਲੋਂ 20 ਮਈ ਨੂੰ ਤਲਤ ਮਹਿਮੂਦ ਅਤੇ ਮੰਨਾਡੇ ਦੀ ਯਾਦ ਦੇ ਵਿੱਚ ਸ਼ਾਮ ਦੇ 6 ਵਜੇ ਤੋਂ ਲੈ ਕੇ 7 ਵਜੇ ਤੱਕ ਇੱਕ ਕੰਪੀਟੀਸ਼ਨ ਕਰਵਾਉਣ ਜਾ ਰਹੇ ਹਾਂ, ਇੰਡੀਅਨ ਆਈਡਲ ਅਕੈਡਮੀ, ਸਿਮਿਟਰੀ ਰੋਡ, ਲੁਧਿਆਣਾ। ਸੋ ਜਿੰਨੇ ਵੀ ਮੇਲ ਅਤੇ ਫਿੰਗਰ ਸਿੰਗਰਸ ਨੇ ਜਿਹੜੇ ਕਿਸੇ ਵੀ ਏਜ ਕੈਟੇਗਰੀ ਦੇ ਨੇ, ਜਿਹੜੇ ਪਾਰਟੀਸਪੇਟ ਕਰਨਾ ਚਾਹੁੰਦੇ ਆ, ਸਾਨੂੰ ਫੌਰਨ ਕੰਟੈਕਟ ਕਰ ਸਕਦੇ ਨੇ। ਫਸਟ, ਸੈਕਿੰਡ, ਥਰਡ ਅਵਾਰਡ ਉੱਥੇ ਹੀ ਦਿੱਤੇ ਜਾਣਗੇ ਜਿਹੜੇ ਜੱਜਿਸ ਦੇ ਵੱਲੋਂ ਘੋਸ਼ਿਤ ਹੋਣਗੇ। ਇਸ ਤੋਂ ਇਲਾਵਾ ਸਾਡੇ ਚੈਨਲ ਦੇ ਉੱਤੇ ਸਾਰਾ ਪ੍ਰੋਗਰਾਮ ਆਉਣ ਤੋਂ ਬਾਅਦ ਪਬਲਿਕ ਓਪੀਨੀਅਨ ਦੇ ਨਾਲ ਵੀ ਫਸਟ, ਸੈਕਿੰਡ, ਥਰਡ ਅਵਾਰਡਸ ਅਸੀਂ ਕੱਢਾਂਗੇ, ਅਤੇ ਜਿਹੜੇ ਅਵਾਰਡ ਵਿਨਿੰਗ ਪਰਸਨਸ ਹੋਣਗੇ ਫਸਟ, ਉਹਨਾਂ ਦਾ ਅਸੀਂ ਇੱਕ ਇੱਕ ਗਾਣਾ ਵੀ ਯੂਟਿਊਬ 'ਤੇ ਰਿਲੀਜ਼ ਕਰਾਂਗੇ। ਸੋ ਸਿਰਫ 20% ਜਿਹੜੇ ਸਿਲੈਕਟਿਡ ਹੋਣਗੇ ਉਹ ਪਾਰਟੀਸਪੇਟ ਕਰ ਸਕਣਗੇ। ਇਸ ਲਈ ਮੌਕਾ ਫਟਾਫਟ ਤੁਸੀਂ ਜਿਹੜਾ ਅਪਲਾਈ ਕਰ ਸਕਦੇ ਹੋ। ਸੋ ਪਿਆਰੇ ਦਰਸ਼ਕੋ, ਜੇ ਤੁਸੀਂ ਵੀ ਸਾਨੂੰ ਮਿਲਣਾ ਚਾਹੁੰਦੇ ਹੋ, ਤਕਦੀਰ ਦਾ ਹਾਲ ਜਾਣਨਾ ਚਾਹੁੰਦੇ ਹੋ, ਸਾਡੇ ਤੋਂ ਰਤਨ ਅਤੇ ਰੁਦਰਾਕਸ਼ ਲੈ ਕੇ ਪਾਉਣਾ ਚਾਹੁੰਦੇ ਹੋ, ਵਾਸਤੂ ਦਾ ਵਿਜ਼ਿਟ ਕਰਾਉਣਾ ਚਾਹੁੰਦੇ ਹੋ ਜਾਂ ਆਪਣਾ ਨਕਸ਼ਾ ਚੈੱਕ ਕਰਾਉਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਸਾਡਾ ਐਡਰੈਸ ਨੋਟ ਕਰ ਲਓ। ਸਾਡਾ ਪਤਾ ਹੈ
ਐਸਟ੍ਰੋਲੋਜਰ ਸੁਖਵਿੰਦਰ 30G ਸਰਾਭਾ ਨਗਰ ਲੁਧਿਆਣਾ ਪੰਜਾਬ ਇੰਡੀਆ। ਫੋਨ ਨੰਬਰ 9417020533 ਤੇ ਵਟਸਐਪ ਨੰਬਰ ਹੈ 9872620533। ਜਾਣ ਤੋਂ ਪਹਿਲਾਂ ਇਹੀ ਕਹਾਂਗੇ, ਸਭ ਤੋਂ ਵੱਡਾ ਦਰਜਾ ਮਾਂ ਦਾ। ਜਦੋਂ ਵੀ ਘਰੋਂ ਜਾਂਦੇ ਹੋ ਮਾਂ ਦੇ ਚਰਨ ਛੁੱਕੇ ਜਾਈਓ, ਪਿਤਾ ਜੀ ਦਾ ਆਸ਼ੀਰਵਾਦ ਲੈ ਕੇ ਜਾਈਓ, ਗੁਰੂ ਜਨਾਂ ਦੇ ਦੱਸੇ ਰਸਤੇ 'ਤੇ ਚੱਲਿਓ, ਝੂਠ ਨਾ ਬੋਲਿਓ, ਗਾਲਾਂ ਨਾ ਕੱਢਿਓ, ਕਿਸੇ ਦਾ ਵੀ ਮਾੜਾ ਨਾ ਕਰਿਓ, ਤਕਦੀਰ ਬਹੁਤ ਵਧੀਆ ਹੋਜੂਗੀ। ਧੀਆਂ ਨੂੰ ਕੁੱਖਾਂ 'ਚ ਨਾ ਮਾਰਿਓ, ਹਰ ਘਰ ਦੇ ਬਾਹਰ ਇੱਕ ਰੁੱਖ ਜ਼ਰੂਰ ਲਗਾਈਓ, ਨਸ਼ਿਆਂ ਤੋਂ ਪਰਹੇਜ਼ ਕਰਿਓ ਅਤੇ 10 ਵੰਧ ਕੱਢ ਕੇ ਨੇਕ ਕੰਮਾਂ 'ਚ ਖਰਚ ਕਰਦੇ ਰਹੀਓ, ਤੁਹਾਡੀ ਸਾਰੀ ਲਾਈਫ ਬਹੁਤ ਜ਼ਿਆਦਾ ਵਧੀਆ ਹੋਊਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਦੇ ਨਾਲ, ਕੱਲ੍ਹ ਤੱਕ ਲਈ ਨਮਸਕਾਰ।